Congratulations and celebration. I कुछ दिखाता हूँ, I कुछ Very many बहुत मुबारਕਾਂ ਤੁਹਾਨੂੰ ਤੁਸੀਂ Good news. ਸਰਵ ਕਰੋ ਕੰਟਰੀ ਨੂੰ Napkin. ਹਾਂਜੀ ਸਰ ਪਹਿਲੇ ਖਵਾਤਾ ਉਹਨਾਂ ਨੂੰ ਆਪਾਂ ਖਵਾ ਦਈਏ ਲੋ ਮਨ ਅਸੀਂ ਖਵਾ ਦਈਏ ਉਹ ਸੱਚ ਕਰਾਤਾ ਕੋਈ ਨਹੀਂ ਇਹ ਤਾਂ ਉਹਨਾਂ ਨੇ ਕਰਤਾ ਜਸ਼ਨ ਜੀ ਮੈਂ ਕਿਸੇ ਮੂਵੀ ਖੋਲ ਦਿੰਦੇ ਹਾਂਜੀ ਅੱਛਾ ਕੇਕ ਤਾਂ ਬਾਹਰ ਨਹੀਂ ਨਹੀਂ ਕਿਵੇਂ नहीं उन्होंने मुँह छुपा चलो ठीक है ये फोटोग्राफ खींच